की गल और माण की गल है कि कुंवर अमृतबीर सिंह बच्चा जड़ा एक सिख परिवार तो है और अपने जज्बे दे नाल और परिवार के सहयोग के नाल जिहड़ियां ने मल्लां मारियां गिनीज बुक ऑफ वर्ल्ड रिकॉर्ड दे विच दूजी बार इहदा नाम आया लिमका बुक ऑफ रिकॉर्ड्स दे होल्डर विच सुपरमैन दे नाम दे उत्ते जिहड़ी उंगलियां दे उत्ते पुशअप्स करन दी जिहड़ी खेड है जिहदा वर्ल्ड रिकॉर्ड बनाना यह बहुत वड्डी गल है क्योंकि जिहड़ा एक बहुत मन्या प्रसिद्ध जिहड़ा खिडारी इस गेम दा रहा ब्रूस ली उन्हें ये पुशअप जिहड़े ने हाथों दी उंगलियां दे उत्ते 83 वार किते है और इस बच्चे ने इस गिनीज बुक ऑफ वर्ल्ड रिकॉर्ड दे विच अपना 86 वार पुशअप करन दा एक रिकॉर्ड बनाया। मैं समझदा कि यह उन्होंने नौजवान बच्चों वास्ते एक प्रेरणा का स्रोत है बच्चा कि जिन्हें यह करके दिखाया कि कभी अज तक किसी जिम दे विच इन्हें मैंबरशिप नहीं ले रखी कोई आर्टिफिशियल प्रोटीन नहीं ले जाते और अपने घर दियां जिहड़ियां सब्जियां खा के फल फ्रूट खा के और घर की जिहड़ी खुराक खाण दे नाल घर दे विच प्रैक्टिस करके बिना किसी जिम की हैल्प दे बिना किसी होर चीज की मदद दे ए नैचुरल तरीके दे नाल एक वर्ल्ड रिकॉर्ड बनाना बहुत शलाघा की गल है और दिल्ली सिख गुरुद्वारा प्रबंधक कमेटी के समुचे मैंबर साहबान अज इस बच्चे नूं जिथे प्रोत्साहन करन वास्ते आया इनू वधाई देन वास्ते आया और असी ये अपने बच्चों नूं दसना चाहते हैं कि अज जिहड़े तुसी प्रोटीन्स लैंदे हो जिन्हां बारे डॉक्टर हमेशा तुहानूं मना करदे आ जिहड़े तुसी जिमां दे विच जाके पैसे खर्चदे हो एक काम जिहड़े ने घरां दे विच भी हो सकदे ने तुहाडियां तुहाडे अंदर एक मंशा होनी चाहिए तुहाडे अंदर एक दृढ़ निश्चय होना चाहिए कि मैं किसी मनसूबे ते पहुंचना। सो इस बच्चे ने अज कुंवर अमृतबीर सिंह ने करके दिखाया अज सारी कमेटी इन वधाई दिन आई है इत्थे मैं इनू जिथे शुभकामनावां भी दिंदा और मैं गल इनू भी कही है कि जिथे तेरे उत्ते महाराज ने इहो जी कृपा रखी है जिहड़ा स्वरूप दाड़ी दे तौर दे उत्ते जिथे तेरी तू बेदबी कीती हुई है अज तो बाद तू उह भी रखेगा ताकि असी एक रोल मॉडल बना के हमेशा तैनू पंजाब दे विच जिस तरीके दे नाल पंजाब दे लोग तैनू जिहड़ा वे तो पुशअप मैन ऑफ पंजाब दे नाम तो यह मुंडा मशहूर है असी भी कह सकांगे कि पुशअप सिख ऑफ पंजाब कह सकांगे पूरे तौर दे उत्ते अज इन्हें उस गल दे भी मेरे नाल हामी भरी है। सो मैं इनू बहुत बहुत वधाई दिंदा समुची टीम वालों असी सारे नू वधाई दिंदे आ। सानू बहुत माण हुंदा है जदों साडे देश का कोई भी बच्चा हिंदुस्तान का कोई भी बच्चा कोई वर्ल्ड रिकॉर्ड बनाउंदा है इंटरनेशनल कोई माइलस्टोन दिंदा है ये बड़ी मान वाली गल देश वास्ते हुंदी है और ये कुंवर अमृतबीर सिंह ने जो मील पत्थर जो साबित किया है गिनीज बुक ऑफ रिकॉर्ड दे विच ये मैं समझदा कि काबिले तारीफ है जिथे इसने हिंदुस्तान का नाम रोशन किया है उथे नाल ही पंजाब का और सिखा का बहुत वड्डा मान वधाया इस बच्चे ने क्योंकि अज बहुत सारे सोशल मीडिया के उत्ते यह मजाक किया जाता है पंजाब के बारे कि एक वो पंजाब सी जिहड़ा तारा सिंह का मिलखा सिंह का प्रगट सिंह का बलबीर सिंह का जिहड़े कि दुनिया के स्पोर्ट्स के फील्ड के जाने जाते सी एक वो समा सी जदों हाकी का मैच हुंदा सी वर्ल्ड चाहे ओलंपिक का मैच होवे तो उस दे विच 11 दे विचों 10 जिहड़े सी वो जूडे वाले जिहड़े आ वो खेलदे हुंदे सी। जे फुटबाल की गल करिए तो फुटबाल जे वर्ल्ड कप जितया तो वह जरनैल सिंह की कप्तानी दे विच जितया। सो इस तरह के बहुत सारे साडे रिकॉर्ड सी जिहड़े पंजाब दे और सिखां दे खास करके स्पोर्ट्स प्लेयरां दे नाम जांदे आ पर अज बड़ी खुशी हुंदी आ जदों इहो जे नौजवान पंजाब दा सिखां दा नाम रोशन करदे आ देश दा नाम रोशन करदे आ। सो अज पंजाब दे विच जिहड़ा इह संदेश जाना चाहीदा हर एक नौजवान नूं जाना चाहीदा कि एक पासे उह है जिहड़े नशिआं दा शिकार है दूसरे पासे इह कुंवर अमृतबीर वर्गे आ जिन्हां ने घर दी जो मुखी सुखी जो खुराक सी उह खा के और अज इह इन्ना पंजाब दा और सिखां दा मान वधाया। मैं जिथे इस बच्चे नूं
ਵਧਾਈ ਦੇਣਾ ਹੈ, ਵਧਾਈ ਦਾ ਪਾਤਰ ਹੈ ਇਹ, ਇਹਦੇ ਮਾਤਾ ਪਿਤਾ ਸਾਰਾ ਪਰਿਵਾਰ, ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਉੱਥੇ ਤਾਂ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜੇ ਵੀ ਕਿਸੇ ਵੀ ਫੀਲਡ ਦੇ ਵਿੱਚ, ਚਾਹੇ ਉਹ ਸਪੋਰਟਸ ਹੋਵੇ ਜਾਂ ਐਜੂਕੇਸ਼ਨ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਕੋਈ ਵੀ ਕਾਰਜ ਕਰਨਾ ਚਾਹੁੰਦੇ, ਅਸੀਂ ਹਮੇਸ਼ਾ ਹੀ ਉਹਨਾਂ ਨੂੰ ਸਪੋਰਟ ਕਰਦੇ ਹਾਂ, ਮੋਟੀਵੇਟ ਕਰਦੇ ਹਾਂ। ਪਰ ਅਸੀਂ ਇਸ ਬੱਚੇ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਗਰ ਇਹਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੋਏਗੀ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਬੱਚੇ ਨੂੰ ਜਿਹੜੀ ਆ ਸਹਾਇਤਾ ਵੀ ਦੇਵੇਗੀ। ਸੋ ਅਸੀਂ ਹਮੇਸ਼ਾ ਹੀ ਦਿੰਦੇ ਹਾਂ, ਇਸ ਬੱਚੇ ਦੀ ਵੀ ਅਸੀਂ ਸਪੋਰਟ ਕਰਾਂਗੇ। ਪਰ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਬਸ ਇੱਕ ਹੀ ਸਾਡੀ ਮਨਸਾ ਹੁੰਦੀ ਹੈ ਕਿ ਜਦੋਂ ਤੁਸੀਂ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਏ ਹੋ ਤੇ ਫਿਰ ਜੋ ਸਿੱਖੀ ਸਰੂਪ ਹੈ ਉਸ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਸੋ ਅਸੀਂ ਇਸ ਬੱਚੇ ਨੂੰ ਇਹ ਤਾਕੀਦ ਕਰਦੇ ਹਾਂ ਕਿ ਜੋ ਇਹ ਤੂੰ ਮੱਲਾਂ ਮਾਰੀਆਂ ਇਸ ਕਰਕੇ ਤੂੰ ਵਧਾਈ ਦਾ ਪਾਤਰ ਹੈ, ਪਰ ਹੁਣ ਅਗਲੀ ਵਾਰੀ ਜਦੋਂ ਤੈਨੂੰ ਅਸੀਂ ਮਿਲੀਏ ਜਾਂ ਹੁਣ ਜਦੋਂ ਵੀ ਤੂੰ ਕਿਸੇ ਪਬਲਿਕ ਪਲੇਟਫਾਰਮ ਤੇ ਖੜਾ ਹੋਵੇ ਤੇ ਤੇਰਾ ਸਰੂਪ ਜਿਹੜਾ ਉਹ ਸਾਬਤ ਸੂਰਤ ਹੋਵੇ, ਇਹ ਸਾਡੀ ਤੁਹਾਨੂੰ ਤਾਕੀਦ ਜ਼ਰੂਰ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਉਸ ਦੇ ਉੱਤੇ ਵੀ ਇਹ ਪੂਰਾ ਉਤਰੇਗਾ। ਸੋ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਤੋਂ। ਸੋ ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਸਲੇ 'ਚ ਜਾਨ ਹੋਣੀ ਚਾਹੀਦੀ ਹੈ ਤੇ ਇਨਸਾਨ ਕੋਈ ਵੀ ਮੁਕਾਮ ਹਾਸਲ ਕਰ ਲੈਂਦਾ ਹੈ। ਮੈਂ ਗੱਲ ਇਸ ਕਰਕੇ ਕਹਿ ਰਿਹਾ ਕਿ ਜਿਸ ਬਰੂਸਲੀ ਦਾ ਨਾਂ ਦੁਨੀਆ 'ਚ ਵੱਜਦਾ ਹੈ, ਹੁਣ ਇੰਡੀਆ ਨੂੰ ਆਪਣਾ ਇੱਕ ਬਰੂਸਲੀ ਮਿਲ ਗਿਆ। ਉਹ ਬਰੂਸਲੀ ਮਿਲਿਆ ਸਿੱਖ ਬਰੂਸਲੀ। ਜੀ ਹਾਂ, ਮੈਂ ਗੱਲ ਕਰ ਰਿਹਾ ਕੁੰਵਰ ਅਮਰਤਬੀਰ ਦੀ, ਜੋ ਕਿ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਕੁੰਵਰ ਅਮਰਤਬੀਰ ਨੇ ਡਿਪਸ ਮਾਰੀਆਂ, ਪੁਸ਼ਅਪ ਮਾਰੇ ਆ, ਉਹਨਾਂ ਨਾਲ ਪਹਿਲਾਂ ਗੱਲ ਕਰਦੇ ਆ। ਕੁੰਵਰ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਕਿ ਗਿਨੀਸ ਵਰਲਡ ਰਿਕਾਰਡ ਤੁਸੀਂ ਬਣਾਏ। ਥੈਂਕ ਯੂ ਸੋ ਮਚ ਭਾਜੀ। ਇਹ ਕਿਵੇਂ ਸ਼ੁਰੂ ਹੋਇਆ ਸਾਰਾ ਕੰਮ? ਸਰ, ਇਹ 2019 ਤੋਂ ਮੈਂ ਆਪਣੇ ਜਰਨੀ ਦੀ ਸ਼ੁਰੂਆਤ ਕੀਤੀ ਹੈ ਤੇ ਹੁਣ ਤੱਕ 2023 ਦੇ ਹੁੰਦੇ ਹੁੰਦੇ ਤੱਕ ਮੈਂ 5 ਰਿਕਾਰਡ ਬਣਾ ਚੁੱਕਿਆ। ਕਿਸ ਚੀਜ਼ ਦੇ? ਕਿਵੇਂ? ਪੁਸ਼ਅਪ ਦੇ ਸਰ। ਸਹੀ, ਕੀ ਕਿਵੇਂ ਕਰਦੇ ਸੀ? ਅਲੱਗ ਅਲੱਗ ਤਰ੍ਹਾਂ ਦੇ ਸਰ ਪੁਸ਼ਅਪ ਕੀਤੇ ਨੇ ਮੈਂ। ਸਭ ਤੋਂ ਪਹਿਲਾ ਰਿਕਾਰਡ ਸੀ ਮੇਰਾ ਨਕਲ ਪੁਸ਼ਅਪ ਦਾ, ਮੁੱਠੀ ਬੰਦ ਕਰਕੇ ਪੁਸ਼ਅਪ ਲਾਉਣੇ ਆਪਾਂ। ਉਸ ਤੋਂ ਬਾਅਦ ਸੀ ਸਰ ਸੁਪਰਮੈਨ ਪੁਸ਼ਅਪ ਦਾ, ਫਿਰ ਸੁਪਰਮੈਨ ਪੁਸ਼ਅਪ ਦਾ, ਫਿਰ ਉਂਗਲਾਂ ਦੇ ਉੱਤੇ ਪੁਸ਼ਅਪ ਲਾਏ ਨੇ ਮੈਂ, ਉਂਗਲਾਂ ਦੇ ਉੱਤੇ ਪੁਸ਼ਅਪ ਕਰਕੇ ਕਲੈਪ ਕਰਨੀ ਆ, ਫਿਰ ਉਂਗਲਾਂ ਤੇ ਵਾਪਸ ਆਉਣਾ। ਜਿਹੜਾ ਹੁਣ ਕੀਤਾ ਹੈ ਸਰ, ਇਹ ਉਂਗਲਾਂ ਦੇ ਉੱਤੇ ਪੁਸ਼ਅਪ ਲਾਏ ਆ ਮੈਂ 10 ਕਿਲੋ ਭਾਰ ਰੱਖ ਕੇ। 86 ਪੁਸ਼ਅਪਸ ਲਾਏ ਤੁਸੀਂ ਜੀ? ਕਿੰਨੀ ਟ੍ਰੇਨਿੰਗ ਰਹੀ ਇਹਦੀ? ਸਰ 25 ਦਿਨ। 25 ਦਿਨ ਜਿਮ ਜਾਂਦੇ ਹੋ? ਨਹੀਂ ਸਰ, ਕਦੀ ਜਿਮ ਨਹੀਂ ਗਿਆ ਮੈਂ ਅਜੇ ਤੱਕ। ਐਕਸਰਸਾਈਜ਼ ਕਿਵੇਂ ਕਰਦੇ ਹੋ? ਐਕਸਰਸਾਈਜ਼ ਸਰ, ਮੇਰੇ ਜਿਹੜੇ ਸਪੋਰਟਰਸ ਨੇ ਮੈਨੂੰ ਜਾਣਦੇ ਆ, ਜੋ ਪਿਆਰ ਕਰਦੇ ਆ ਮੈਨੂੰ, ਉਹਨਾਂ ਨੂੰ ਪਤਾ ਹੈ ਕਿ ਮੈਂ ਘਰੇ ਆਪਣੀ ਛੱਤ ਦੇ ਉੱਤੇ ਪ੍ਰੈਕਟਿਸ ਕਰਦਾ। ਜਿਮ ਦਾ ਕੋਈ ਸਮਾਨ ਨਹੀਂ? ਬਿਲਕੁਲ ਸਰ, ਕੋਈ ਨਹੀਂ। ਮੈਂ ਦੇਸੀ ਜੁਗਾੜ ਨਾਲ ਵੇਟ ਇਕਵਿਪਮੈਂਟਸ ਬਣਾਏ ਆ ਆਪਣੇ, ਪਲਾਸਟਿਕ ਦੀਆਂ ਬੋਤਲਾਂ ਦੇ ਨਾਲ, ਕੋਲਡ ਡਰਿੰਕ ਦੀਆਂ ਬੋਤਲਾਂ ਦੇ ਨਾਲ, ਸੀਮਰ ਟਾਇਲਾਂ, ਬ੍ਰਿਕਸ, ਇੱਟਾਂ ਜਿਹੜੀਆਂ ਹੁੰਦੀਆਂ ਨੇ, ਟਾਇਰ ਦੇ ਵਿੱਚ ਜੋ ਟਿਊਬਸ ਹੁੰਦੀਆਂ ਨੇ, ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਮੈਂ ਆਪਣੇ ਵੇਟ ਇਕਵਿਪਮੈਂਟਸ ਬਣਾਏ ਆ। ਘਰਦਿਆਂ ਦਾ ਸਪੋਰਟ ਰਿਹਾ? ਬਿਲਕੁਲ ਸਰ, ਰਿਹਾ ਸਪੋਰਟ ਪੂਰਾ ਪੂਰਾ। ਖੁਰਾਕ ਕੁਝ ਖਾਸ ਖਾਧੀ? ਲੋਕੀ ਪ੍ਰੋਟੀਨ ਖਾਂਦੇ ਆ, ਵੇ ਪ੍ਰੋਟੀਨ ਹੁੰਦਾ ਹੈ, ਵੇ ਪ੍ਰੋਟੀਨ ਖਾਓ, ਪ੍ਰੋਟੀਨ ਖਾਓ, ਸ਼ੇਕ ਪੀਓ ਕਿ ਬਾਡੀ ਆ ਜਾਏ। ਇਹਨਾਂ ਤੋਂ ਸਰ ਕਈ ਗੁਣਾ ਖਾਸ ਆ ਮੇਰੀ ਖੁਰਾਕ, ਜਿਵੇਂ ਦਹੀਂ ਆ, ਦੁੱਧ ਆ, ਮੱਖਣ ਆ, ਘਿਓ ਆ, ਇਹ ਖਾਸ ਆ ਉਹਨਾਂ ਨਾਲੋਂ ਵੱਧ ਕੇ ਆ। ਪਿਓਰ ਪੰਜਾਬ ਦੀ ਖੁਰਾਕ? ਇਹੀ ਖੁਰਾਕ ਆ ਮੇਰੀ। ਤੁਸੀਂ ਅੱਜ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਤੁਹਾਡਾ ਸਨਮਾਨ ਕੀਤਾ, ਕਿਵੇਂ ਮਹਿਸੂਸ ਹੋ ਰਿਹਾ? ਸਰ, ਪਹਿਲੀ ਵਾਰੀ ਤਾਂ ਸਨਮਾਨ ਹੋਇਆ ਸਰ ਮੇਰਾ ਜੀ। ਮੈਂ ਸ਼ੁਕਰਗੁਜ਼ਾਰ ਹਾਂ ਸਰ ਆਪਣੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ ਦਾ, ਮਨਜੀਤ ਸਿੰਘ ਔਲਖ ਜੀ ਤੇ ਬਾਕੀ ਵੀ ਜਿੰਨੇ ਕਮੇਟੀ ਦੇ, ਗੁਰਦੁਆਰਾ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਮੈਨੂੰ ਇੰਨੇ ਵੱਡੇ ਲੈਵਲ ਤੇ ਸਨਮਾਨ ਕੀਤਾ ਸਰ। ਮਤਲਬ ਮੈਂ ਤਾਂ ਕਦੀ ਸੋਚਿਆ ਨੀ ਕਿ ਮੇਰਾ ਸਨਮਾਨ ਵੀ ਇਦਾਂ ਹੋਏਗਾ ਕਦੀ। ਪੰਜਾਬ ਸਰਕਾਰ ਨੀ ਆਈ, ਵਿਧਾਇਕ ਨੀ ਆਇਆ, ਕੋਈ ਹੋਰ ਲੀਡਰ ਨੀ ਪਹੁੰਚਿਆ, ਕਿਉਂਕਿ ਬਟਾਲੇ ਦੇ ਤੁਸੀਂ ਰਹਿਣ ਵਾਲੇ ਹੋ। ਪਤਾ ਨੀ ਸਰ ਕਿਉਂ ਨੀ ਪਹੁੰਚੇ, ਮਤਲਬ ਪਹੁੰਚਣਾ ਤਾਂ ਦੂਰ ਦੀ ਗੱਲ, ਉਹਨਾਂ ਮੈਨੂੰ ਆਪਣੇ ਕੋਲ ਨੀ ਬੁਲਾਇਆ ਕਿ ਅਸੀਂ ਆਪ ਹੀ ਚੱਲ ਜਾਂਗੇ ਬੁਲਾਉਣ ਤੇ। ਸਹੀ ਕੋਈ ਰਾਂਝਾ? ਬਿਲਕੁਲ ਸਰ, ਅਗਲੇ ਨੇ ਮਤਲਬ ਬੁਲਾਉਣ ਦੀ ਤਾਂ ਦੂਰ ਦੀ ਗੱਲ ਆ, ਮਤਲਬ ਜਿਵੇਂ ਸੋਸ਼ਲ ਮੀਡੀਆ ਤੇ ਆਪਾਂ ਕਹਿ ਦਿੰਦੇ ਆ ਗੁੱਡ ਕੀਪ ਇਟ ਅਪ, ਸਰ ਉਹ ਵੀ ਸੁਣਨ ਨੂੰ ਨੀ ਮਿਲਿਆ ਮੈਨੂੰ ਤੇ। ਭਰ ਆਈਆਂ ਇਸ ਗੱਲ ਨੂੰ ਕਰਦੇ ਕਰਦੇ ਸਰ, ਮੈਂ ਕੋਈ ਕਹੂਗੀ ਇਹ ਨੀ ਕਹਿ ਰਿਹਾ ਕਿ ਮੈਂ ਥਾਲੀ ਫੜ ਕੇ ਮੰਗਣ ਡਿਆ ਵਾਂ, ਮੈਂ ਆਪਣਾ ਹੱਕ ਮੰਗ ਰਿਹਾ ਸਰ। ਹਰੇਕ ਪਲੇਅਰ ਦਾ, ਹਰੇਕ ਜੋ ਬੰਦਾ ਸਟਰਗਲ ਕਰਦਾ ਆਪਣੀ ਲਾਈਫ ਦੇ ਵਿੱਚ, ਉਹਨੂੰ ਸਰ ਇਹੋ ਜਿਹੀ ਚੀਜ਼ਾਂ ਇਨਕਰੇਜ ਕਰਦੀਆਂ ਨੇ ਜਦੋਂ ਕੋਈ ਉਹਦਾ ਸਨਮਾਨ ਕਰਦਾ ਹੈ ਜਾਂ ਉਹਨੂੰ ਕੋਈ ਅਪਲਿਫਟ ਕਰਦਾ ਹੈ। ਮੇਰੀ ਗੱਲ ਵੇਖ ਕੇ ਹੋਰ ਯੂਥ ਨੂੰ ਮੋਟੀਵੇਸ਼ਨ ਮਿਲੇਗੀ, ਇਨਕਰੇਜਮੈਂਟ ਮਿਲੇਗੀ। ਯਾਰ ਜਿਵੇਂ ਦੱਸ ਰਿਹਾ ਕੁੰਵਰ, ਤੁਸੀਂ ਪਰਿਵਾਰਕ ਮੈਂਬਰ ਹੋ, ਇਹ ਬੜੀ ਔਖੀ ਜਰਨੀ ਰਹੀ? ਬਿਲਕੁਲ, ਮੈਂ ਕੁੰਵਰ ਦਾ ਚਾਚਾ ਆ। ਮੈਂ ਦੇਖਦਾ ਕੁੰਵਰ 5-5-6-6 ਘੰਟੇ ਮਿਹਨਤ ਲਗਾਤਾਰ ਲੰਬਾ, ਗਰਮੀ ਹੋਵੇ, ਸਰਦੀ ਹੋਵੇ, ਸਰੀਰ ਇਕਦਮ ਇਹਦਾ ਪਸੀਨੇ ਪਸੀਨੀ ਹੋ ਜਾਂਦਾ। ਉਸ ਸਮੇਂ ਮਾਂ ਪਿਓ ਆ ਦੁੱਖ ਵੀ ਆ ਜਾਂਦਾ ਕਿ ਕਾਕਾ ਤੂੰ ਇਹ ਕੁਛ ਕਰਦਾ, ਤੇਰੇ ਵੱਲ ਵੇਖਦਾ ਤਾਂ ਕੋਈ ਹੈ ਨੀ। ਪਰ ਉਹ ਕਹਿੰਦਾ ਕਦੀ ਤਾਂ ਕਦੀ ਵੇਖਣਗੇ ਹੀ ਨਾ,
ਤੁਸੀਂ ਮੈਨੂੰ ਮਿਹਨਤ ਕਰਨ ਦਿਓ ਫਿਰ ਅਸੀਂ ਉਹਦੀ ਖੁਸ਼ੀ ਚ ਰਾਜੀ ਹੁੰਦੇ ਭਰਾਂਗੀਆਂ ਤੁਹਾਡੀਆਂ ਵੀ ਕਹਿੰਦੇ ਬਿਲਕੁਲ ਫਿਰ ਮਾਂ ਪਿਓ ਆ ਵੇਖਾਂਗੇ ਜਦੋਂ ਉਹਦੇ ਸਰੀਰ ਵੱਲ ਦੁੱਖ ਲੱਗਦਾ ਕਿ ਬੱਚੇ ਸਾਡੇ ਨੇ 5 ਰਿਕਾਰਡ ਬਣਾਏ ਨੇ ਉਹ ਵੀ ਵਰਲਡ ਦੇ ਇੰਡੀਆ ਨੂੰ ਲਿਆ ਕੇ ਦਿੱਤੇ ਨੇ ਕੋਈ ਉਹਨੇ ਸ਼ੋ ਕੇ ਇਸੇ ਟੰਗਣ ਲਈ ਤੇ ਲਿਆਂਦੇ ਨਹੀਂ ਹੈ ਕਿਉਂਕਿ ਇੰਡੀਆ ਦਾ ਨਾਂ ਰੋਸ਼ਨ ਕੀਤਾ ਕਿੰਨੇ ਕੀਤਾ ਜੀ ਪੰਜਾਬ ਦਾ ਪੁੱਤਰ ਆ ਇੱਕ ਪਿੰਡ ਆ ਜਿਹੜਾ ਬਾਰਡਰ ਦੇ ਨਾਲ ਪੈਂਦਾ ਤੇ ਕੋਈ ਸਰਕਾਰ ਕੋਈ ਸ਼੍ਰੋਮਣੀ ਕਮੇਟੀ ਸਾਡੀ ਅੰਮ੍ਰਿਤਸਰ ਕਦੀ ਕਿਸੇ ਨੇ ਨਹੀਂ ਪੁੱਛਿਆ ਜੀ ਕਿ ਕੁਬਰ ਕਿੱਥੇ ਰਹਿੰਦਾ ਜਿਹਨੇ ਆਹ ਕੁਛ ਕੀਤਾ ਅਸੀਂ ਉਹਦੇ ਤੀਕ ਪਹੁੰਚ ਕਰੀਏ ਉਹ ਗੱਲ ਦਾ ਦੁੱਖ ਲੱਗਦਾ ਜੀ ਅਗਲਾ ਕੀ ਫਿਊਚਰ ਪਲਾਨ ਕੀ ਹੈ ਸਰ ਮੈਂ ਰਿਕਾਰਡ ਬਣਾਉਂਦਾ ਰਹੂੰਗਾ ਜਿੰਨਾ ਚਿਰ ਮੈਂ ਬਣਾ ਸਕਦਾ ਹਨਾ ਜੀ ਜਿੰਨਾ ਚਿਰ ਮੈਂ ਸੋਚ ਕੇ ਬੈਠਾ ਕਿ ਮੈਂ ਰਿਕਾਰਡ ਬਣਾਉਣੇ ਆ ਅੱਗੇ ਸਰ ਇੰਡਸਟਰੀ ਜਾ ਰਿਹਾ ਮੈਂ ਐਜ਼ ਐਨ ਐਕਸ਼ਨ ਹੀਰੋ ਲਾਂਚ ਹੋ ਰਿਹਾ ਇਸੇ ਸਾਲ ਦੇਖੋ ਇਹ ਜਿਹੜੇ ਫਿਲਮ ਮੇਕਰਸ ਹੈ ਇਹਨਾਂ ਨੇ ਸਾਡੇ ਸਿੱਖਾਂ ਦਾ ਧਾਰਮਿਕ ਕਾਰਾਂ ਦਾ ਇੱਕ ਮਜ਼ਾਕ ਬਣਾ ਲਿਆ ਔਰ ਇਹ ਆਪਣੀ ਫਿਲਮ ਨੂੰ ਪਾਪੂਲਰ ਕਰਨ ਦੇ ਲਈ ਇੱਕ ਕੁਝ ਇਹੋ ਜਿਹਾ ਸੰਗ ਰਚ ਦਿੰਦੇ ਆ ਕਿ ਜਿਹਦਾ ਫਿਰ ਸਿੱਖਾਂ ਵੱਲੋਂ ਵਿਰੋਧ ਹੁੰਦਾ ਹੈ ਸਿੱਖ ਧਾਰਮਿਕ ਜਥੇਬੰਦੀਆਂ ਵੱਲੋਂ ਵਿਰੋਧ ਹੁੰਦਾ ਹੈ ਇਹ ਲਾਈਮਲਾਈਟ ਚ ਆਉਂਦੇ ਆ ਤੇ ਉਸ ਤੋਂ ਬਾਅਦ ਇਹ ਮਾਫ਼ੀ ਮੰਗ ਲੈਂਦੇ ਆ ਤੇ ਨਾਲ ਦੀ ਨਾਲ ਹੀ ਫਿਰ ਉਹਨੂੰ ਠੀਕ ਵੀ ਕਰ ਦਿੰਦੇ ਆ ਮੈਂ ਸਮਝਦਾ ਕਿ ਇਸ ਦੇ ਉੱਤੇ ਐਕਸ਼ਨ ਲੈਣ ਦੀ ਲੋੜ ਹੈ ਔਰ ਲੀਗਲ ਐਕਸ਼ਨ ਐਸਾ ਕਿ ਜਿਹੜਾ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰਨ ਬਾਰ ਬਾਰ ਹੁੰਦਾ ਅਸੀਂ ਪਰੇਸ਼ਾਨ ਹੋ ਗਏ ਇਹਨਾਂ ਗੱਲਾਂ ਦੇ ਉੱਤੋਂ ਕਿ ਹਰ ਵਾਰ ਜਦੋਂ ਦੇਖੋ ਕੋਈ ਨਵੀਂ ਫਿਲਮ ਆਉਂਦੀ ਉਹਦੇ ਚ ਇਹੋ ਜਿਹਾ ਕੋਈ ਨਾ ਕੋਈ ਸੀਨ ਪਾ ਦਿੱਤਾ ਜਾਂਦਾ ਸੋ ਅੱਜ ਇਹ ਜਿਹੜਾ ਯਾਰੀਆਂ ਫਿਲਮ ਦੇ ਵਿੱਚ ਜਿਹੜਾ ਇੱਕ ਨੌਨ ਸਿੱਖ ਨੂੰ ਉਹਦੇ ਗਾਤਰਾ ਪਾ ਕੇ ਔਰ ਉਹ ਗਾਣਾ ਜਿਹੜਾ ਗਾਇਆ ਗਿਆ ਅਸੀਂ ਉਸਦਾ ਸਖ਼ਤ ਵਿਰੋਧ ਕਰਦੇ ਹਾਂ ਜਿੱਥੇ ਸੈਂਸਰ ਬੋਰਡ ਨੂੰ ਅਸੀਂ ਆਲਰੇਡੀ ਲਿਖਿਆ ਕਿ ਇਸ ਨੂੰ ਉਹਦੇ ਚੋਂ ਰਿਮੂਵ ਕੀਤਾ ਜਾਏ ਔਰ ਯੂਟਿਊਬ ਤੋਂ ਵੀ ਇਹ ਗਾਣਾ ਤੁਰੰਤ ਰਿਮੂਵ ਕੀਤਾ ਜਾਏ ਨਾਲ ਹੀ ਇੱਕ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਜਾਏ ਕਿ ਫਿਊਚਰ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਜਿੱਥੇ ਬਾਰ ਬਾਰ ਸਿੱਖਾਂ ਦੇ ਸੈਂਟੀਮੈਂਟਸ ਹਰਟ ਹੁੰਦੇ ਆ ਔਰ ਸੈਂਸਰ ਬੋਰਡ ਨੂੰ ਦੇਖਣਾ ਚਾਹੀਦਾ ਹੈ ਕਿ ਜਦੋਂ ਉਹ ਕੋਈ ਵੀ ਫਿਲਮ ਪਾਸ ਕਰਦੇ ਆ ਕਿ ਐਟਲੀਸਟ ਕਿਸੇ ਧਰਮ ਦੇ ਸੰਬੰਧੀ ਜਾਂ ਕਿਸੇ ਦੇ ਸੰਬੰਧੀ ਕੋਈ ਓਬਜੈਕਸ਼ਨੇਬਲ ਸੀਨ ਤੇ ਨਹੀਂ ਹੈਗਾ ਔਰ ਇਹ ਕਿਵੇਂ ਅੱਖਾਂ ਬੰਦ ਕਰਕੇ ਇਸ ਗਾਣੇ ਨੂੰ ਜਿਹੜਾ ਅਪਰੂਵ ਕਰ ਦਿੱਤਾ ਗਿਆ ਇਹ ਸਮਝ ਨਹੀਂ ਆਉਂਦੀ ਪਰ ਅਸੀਂ ਇਸ ਦਾ ਜਿਹੜਾ ਲੀਗਲ ਐਕਸ਼ਨ ਜਿਹੜਾ ਨੋਟਿਸ ਅਸੀਂ ਭੇਜ ਦਿੱਤਾ ਲੀਗਲ ਐਕਸ਼ਨ ਲੈ ਰਹੇ ਹਾਂ ਔਰ ਅੱਗੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕਰਾਂਗੇ ਭਾਈ ਤੁਹਾਨੂੰ ਲੱਗਦਾ ਨਹੀਂ ਸੈਂਸਰ ਬੋਰਡ 'ਚ ਇੱਕ ਸਿੱਖ ਨੁਮਾਇੰਦਾ ਹੋਣਾ ਚਾਹੀਦਾ ਕਿਉਂਕਿ ਇਹ ਹਰਕਤਾਂ ਲਗਾਤਾਰ ਜਾਰੀ ਨੇ ਬਿਲਕੁਲ ਉਹਦੇ 'ਚ ਸਿੱਖ ਨੁਮਾਇੰਦੇ ਦਾ ਹੋਣਾ ਜ਼ਰੂਰੀ ਹੈ ਕਿਉਂਕਿ ਸਿੱਖ ਕਿਰਦਾਰ ਬਹੁਤ ਸਾਰੀਆਂ ਹਿੰਦੀ ਫਿਲਮਾਂ ਦੇ ਵਿੱਚ ਵੀ ਦਿਖਾਇਆ ਜਾਂਦਾ ਔਰ ਪੰਜਾਬੀ ਫਿਲਮਾਂ ਦੇ ਵਿੱਚ ਤੇ ਖਾਸ ਕਰਕੇ ਔਰ ਉਸ ਨੂੰ ਕਿਸ ਨਜ਼ਰੀਏ ਤੋਂ ਪਾਸ ਕਰ ਦਿੱਤਾ ਜਾਂਦਾ ਇਹ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਹੈ ਔਰ ਅਸੀਂ ਇਸ ਗੱਲ ਦੀ ਪ੍ਰੋੜਤਾ ਕਰਦੇ ਹਾਂ ਕਿ ਸਿੱਖ ਮੈਂਬਰ ਜਿਹੜਾ ਸੈਂਸਰ ਬੋਰਡ ਦੇ ਵਿੱਚ ਉਹ ਸਿੱਖ ਜਿਹਨੂੰ ਪੂਰਾ ਸਿੱਖੀ ਦਾ ਗਿਆਨ ਹੋਵੇ ਧਾਰਮਿਕ ਗਿਆਨ ਹੋਵੇ ਇਸ ਤਰ੍ਹਾਂ ਦਾ ਇੱਕ ਨੁਮਾਇੰਦਾ ਜਿਹੜਾ ਉੱਥੇ ਸਿੱਖਾਂ ਦਾ ਜ਼ਰੂਰ ਆਉਣਾ ਚਾਹੀਦਾ ਇਸ ਮਾਮਲੇ ਤੇ ਤੁਸੀਂ ਕਾਨੂੰਨੀ ਕਾਰਵਾਈ ਕਰ ਰਹੇ ਹੋ ਬਿਲਕੁਲ ਅਸੀਂ ਆਲਰੇਡੀ ਨੋਟਿਸ ਭੇਜ ਦਿੱਤਾ ਹੈ ਔਰ ਅਸੀਂ ਨੋਟਿਸ ਦਾ ਹੁਣ ਜਵਾਬ ਦੀ ਵੇਟ ਕਰ ਰਹੇ ਹਾਂ ਨਹੀਂ ਤਾਂ ਅਸੀਂ ਕੋਰਟ ਦਾ ਰੁਖ ਆਉਣਾ ਕੇ ਇਸ ਦੇ ਉੱਤੇ ਬਿਲਕੁਲ ਲੀਗਲ ਕਾਰਵਾਈ ਕਰਾਂਗੇ ਹਰ ਸਾਲ ਦੀ ਤਰ੍ਹਾਂ ਜਿਸ ਤਰੀਕੇ ਦੇ ਨਾਲ ਮੈਂ ਔਰ ਮੇਰਾ ਪਰਿਵਾਰ ਇੱਥੇ ਆ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਇੱਥੇ ਆਉਂਦੇ ਆ ਇਸ ਸਾਲ ਦੇ ਇਸ ਟੂਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਤਿਕਾਰ ਇੱਥੇ ਦੀ ਸੰਗਤ ਵੱਲੋਂ ਇੱਥੇ ਦੇ ਪ੍ਰਬੰਧਕਾਂ ਵੱਲੋਂ ਔਰ ਬਾਬਾ ਜੀ ਵੱਲੋਂ ਖਾਸ ਤੌਰ 'ਤੇ ਕੀਤਾ ਗਿਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਹਾਰਾਜ ਇਸੀ ਤਰੀਕੇ ਦੇ ਨਾਲ ਸਾਰੇ ਪੰਥ ਦੇ ਵਿੱਚ ਇਤਫਾਕ ਬਣਾਈ ਰੱਖਣ ਔਰ ਗੁਰੂ ਪੰਥ ਦੀਆਂ ਸੇਵਾਵਾਂ ਸਾਡੇ ਆਂ ਕੋਲੋਂ ਲੈਂਦੇ ਰਹਿਣ ਮੈਂ ਸਮੁੱਚੀ
प्रबंधकों का भी धन्यवाद करदा, बाबा बलविंदर सिंह जी, बाबा नरिंदर सिंह जी, लंगर साहब सेवा वाले सारे का बहुत बहुत धन्यवाद करदा। वाहिगुरू जी का खालसा, वाहिगुरू जी की फतह। बेनती करांगा कि सारा मंच जिहड़ा श्री जे पी नड्डा जी का सम्मान करन। देखो जिहड़ी अज किताब लॉन्च की गई है मोदी साहब के उत्ते, मोदी विद सिख, जिहड़ा सिखां लई कार्ज किए गए हैं, जिहड़े पिछले 9 साल के विच इस सरकार ने सिखां दे खास तौर पर मैं कह सकता, हालांकि तो मैं समझदा कि देश दे विच कीता गया हर काम सिखां लई होना चाहिए, क्योंकि इस देश नूं आज़ाद कराने सिखां दा बड़ा वड्डा रोल है, मगर खास तौर पर जिहड़े काम किए गए सी, जिहड़े लांघा खोलिया गया करतारपुर साहब का, इन्नी वड्डी अरदास सिखां दी पूरी हुई है, 1984 दे कातलां दी SIT बना के सज्जन कुमार वर्गियां नूं अंदर किया गया, जिहड़ा वीर बाल दिवस मनाउण दी गल कीती गई है, 400 साल गुरु तेग बहादुर साहब जी का प्रकाशपुर, ऐसी अनेक कामां दी लिस्ट हैगी है, और उहदे उत्ते उन्हां नूं प्रशंसा करदे हुए आउटलुक वालिआं ने एक जिहड़ी बुक पब्लिश की है और उन्हूं अज लॉन्च किया गया। मैं समझदा कि देश दे विच इन लोगों नूं हर खास तौर पर सिख नूं इस चीज़ का पता होना चाहिए कि देश के प्रधानमंत्री या देश की सरकार साढ़े लिए की कर रही है, और ये साढ़े लिए पॉजिटिव गल्लां पहुँचाना ये सारिआं दा फर्ज बनता है, क्योंकि असी नैगेटिव प्रचार वाल बड़े चल पैंदे आ। सो अज ये उपराला जिहड़ा इत्थों कीता गया कि असी अपने दिल्ली के क्रीम सिखां नूं बुला के इत्थे उन्होंने दस्या कि किस तरीके दे नाल जो मोदी साहब ने काम किए ने, और ये देश की सरकार साडे लई हितां लई की काम कर रही है, और इस तरीके का ही अगर आपस में मेल मिलाप बनना रहा, संवाद बनया रहा, तो असी जिहड़े होर मसले ने सिखां दे बड़े सारे पेंडिंग भी पे ने, मैं यह नहीं कहता कि कोई कंप्लीट होए ने, बहुत लंबी लाइन है, क्योंकि मैं कई बार गल की कि पंजाब ने बड़ा संताप हो गया, और जिहड़ा 1980 के दहाकियां दे विच जिस तरीके दे नाल पंजाब पिछे चले गया, और उस तो बाद भी जिहड़ियां सरकारां रहियां उन्होंने कुछ खास लंबे काम नहीं किए, वो इस करके पंजाब दे और सिखां दे होर मसले जिहड़े पेंडिंग ने और डायलॉग्स दे राही पूरे होणगे। सो असी उन्हां नूं अपील भी की अज कि इस डायलॉग दे सिस्टम नूं कंटीन्यूअस चलता रहे। देखो पिछले 9 साल दे विच श्री नरेंद्र मोदी जी ने, देश के प्रधानमंत्री ने सिखां वास्ते, सिख कौम वास्ते की काम किए आ, वो इस किताब दे विच सारे कामां दी रूपरेखा है। बहुत सारे कार्ज इस सरकार ने पिछले 9 सालों दे विच सिखां वास्ते किए आ, जिहदे विच मैं समझदा सब तो वड्डा काम जिहड़ा सी 1984 दे जिहड़े कातल सी, 35-36 साल हो गए सी जिन्हां दी कोई सुनवाई नहीं हुई सी, उन्हां दी SIT बना के CBI तो इनकुआरी करा के केस जिहड़े पहला रजिस्टर्ड होए, फिर उन्हां नूं चार्ज फ्रेम होए और जेलों के अंदर भेजे आ, फिर सब तो वड्डी जिहड़ी पिछले 70 सालों तो सिखां दी मंग सी करतारपुर साहब दे लांघे दी गल सी, और वो बहुत वड्डा उहदे वास्ते स्टैप लिया मोदी साहब ने, और करतारपुर साहब दा लांघा जिहड़ा वो शुरू किया, और अज सिख बड़े आराम दे नाल विदाउट किसी वीजे दे उत्थे जा के दर्शन कर सकते आ, ये बड़ी वड्डी गल सी। इस तो अलावा गुरु नानक साहब दा 350 साल, 350 साल गुरु, 400 साल गुरु तेग बहादुर साहब जी का, यह सारे समागम कराए वड्डे पद्धर के उत्ते, छोटे साहबजादियां दी वीर बाल दिवस के रूप के पूरे संसार भर के उन्हां दा इतिहास जिहड़ा सी उस नूं पहुँचाया, एक लोगों नूं अज समझ आई कि ये गुरु साहब के छोटे साहबजादियां ने किन्नी वड्डी कुरबानी दित्ती सी देश वास्ते। सो ये इस तरह के बहुत सारे काम है जिहड़े मोदी साहब की सरकार ने किए आ, और उस नूं अकनोलेज करते हुए आउटलुक मैगजीन वालों वो जिहड़े 9 साल के सिखां दे प्रति काम सी अज उस बुक दा जिहड़ी आ लॉन्च हो रही है, और दिल्ली दे और होर देश दे कोने कोने तो बहुत सारे सिख वड्डी गिनती च इत्थे पहुँचे आ, और मैनूं इस गल की बड़ी खुशी आ कि जिस तरीके दे नाल मोदी साहब ने पहले सिखां दे नाल संबंध बना के ये जिहड़े काम किए आ, आने वाले समय के जिहड़े काम रह गए आ वो भी वह बहुत जल्दी पूरे करनगे।